ਕਿਆ ਏਕ ਏਕ ਭਗਵੰਤਾ ਜਾਂ ਕੌਣ ਹੈ, ਚਿੰਤਾ ਕਿਸੇ ਲਾਗਿਆ ਚਿੰਤਾ, ਜੇ ਆਪ ਪਤਿਆਰ ਤੇ ਕੌਣ ਕਿਤਾ ਕੌਣ ਸੁਣੇ ਹਾਰ, ਬਹੁ ਬਿਰੰਤ ਉੱਚਤੇ ਉੱਚਾ ਨਾਨਕ ਆਵਸ ਗੁਰ ਆਪੇ ਬਹੁਚਾ, ਜੇ ਆਪ ਰਚੋ ਪਰਪੰਚ ਆਕਾਰ ਤਹਿ ਗੁਣ ਮਹਿ ਚੀਨੋ ਵਿਸਥਾਰ, ਪਾਪ ਪੁਨ ਤੈ ਭਈ ਕਹਾਵਤ ਕੋ ਨਰ ਕੋ ਸੁਰਗ ਵੰਛਾਵਤ, ਹਾਲ ਜਾਲ ਮਾਇਆ ਜੰਜਾਲ ਆਪਣ ਖੇਲ ਆਪ ਕਰ ਦੇਖਿਆ, ਫਿਰ ਸੰਤੋਚੈ ਤਉ ਨਾਨਕ ਏਕੈ, ਜਗਤ ਭਗਤ ਤੈ ਆਪ ਜਾਂ ਪਸਰ ਪਾ ਸਾਰ ਸੰਤ ਪ੍ਰਤਾਪ, ਪਾਤਕਾ ਆਪੇ ਧਨੀ ਹੁਣ ਜੀ ਸੋਭਾ ਹੋ ਨਲੀ, ਆਪੇ ਕੌਤਕ ਕਰੇ ਆਪਣੇ ਚੋਣ ਜੈ, ਆਪੇ ਸਭੋ ਕਰੇ ਜੋਗ, ਇਸ ਭਾਵੇ ਇਸ ਆਪਣੇ ਨਾਲ ਲਾਵੇ, ਇਸ ਭਾਵੇ ਤੇਲ ਗਿਰਾਵੇ, ਕੋਈ ਭਗਤ ਕਰੇ ਹਰ ਕੇ ਗੁਣ ਗਾਏ, ਮਨ ਅੰਤਰ ਵਿਸ਼ਵਾਸ ਕਰ ਮਾਨਿਆ, ਕਰਨ ਹਰ ਨਾਨਕ ਇੱਕ ਜਾਣਿਆ, ਜਨ ਲਾਗਾ ਹਰ ਇੱਕ ਕਹਿ ਨਾਏ, ਇਸ ਕੀ ਆਸਨ ਬਿਰਥੀ ਜਾਏ, ਸੇਵਕ ਕਉ ਸੇਵਾ ਬਨ ਆਏ, ਹੁਕਮ ਬੂਝ ਪਰਮ ਪਦ ਪਾਏ, ਤੇ ਉਪਰ ਨਹੀਂ ਵਿਚਾਰ ਜਾ ਕੇ ਮਨ ਵਸਿਆ ਨਿਰੰਕਾਰ, ਬੰਧਨ ਤੋੜ ਭੈ ਨਿਰਵੈਰ ਸਹਿ ਅੰਧੇਰਾ, ਸੁਣੋ ਉਪਦੇਸ਼ ਹਿਰਦੈ ਬਸਾਵੋ, ਮਨ ਇੱਛੈ ਨਾਨਕ ਫਲ ਪਾਵੋ, ਹਾਲਤ ਪਲਤ ਦੋ ਰਿਹੋ ਸੁਭਾਰ, ਰਾਮ ਨਾਮ ਅੰਤਰ ਉਰਧਾਰ, ਪੂਰੇ ਗੁਣ ਕੀ ਪੂਰੀ ਦੇਖਿਆ, ਜਿਸ ਮਨ ਵਸੈ ਤੇ ਸਾਧ ਵੇਖਿਆ, ਸਗਲ ਮਤਾਂਤ ਕੇਵਲ ਹਰ ਨਾਮ, ਕੋਟ ਭਗਤ ਕੈ ਮਨ ਵਿਸਰਾਮ, ਕੋਟ ਅਪਰਾਧ ਸਾਧ ਸੰਗ ਮਿਟੈ, ਸੰਤ ਕਿਰਪਾ ਤੇ ਜਪ ਤੇ ਛੁਟੈ, ਜਾ ਕੇ ਮਸਤਕ ਕਰਮ ਪ੍ਰਭ ਪਾਏ, ਜਿਸ ਮਨ ਵਸੈ ਸੁਣੇ ਲਾਏ ਪ੍ਰੀਤ, ਜਨ ਆਵੈ ਹਰ ਪ੍ਰਭ ਚੀਤ, ਜਨ ਮਰਨ ਤਾ ਕਾ ਦੁਖ ਨਿਵਾਰ, ਦੁਰਲਭ ਦੇ ਤਿਤ ਕਾਲ ਉਧਾਰ, ਨਿਰਮਲ ਸੋਭਾ ਅੰਮ੍ਰਿਤ ਤਾ ਕੀ ਮਾਨੀ, ਏਕ ਨਾਮ ਮਨ ਮਾਹੇ ਸਮਾਨੀ, ਦੁਖ ਰੋਗ ਬਿਨ ਸੇ ਭੈ ਭਰਮ, ਸਾਧ ਨਾਮ ਨਿਰਮਲ ਤਾ ਕੇ ਕਰਮ, ਸਭ ਤੇ ਊਜ ਤਾ ਕੀ ਸੋਭਾ ਬਨੀ, ਨਾਨਕ ਇਹ ਗੁਣ ਨਾਮ ਸੁਖ ਮਨੀ, ਸਭ ਤੇ ਊਜ ਤਾ ਕੀ ਸੋਭਾ ਬਨੀ, ਨਾਨਕ ਇਹ ਗੁਣ ਨਾਮ ਸੁਖ ਮਨੀ, ਤਿੱਤੀ ਗੌੜੀ ਮਹੱਲਾ ਪੰਜਵਾਂ ਪਸਰਿਆ ਨਾਨਕ ਏਕ ਅੰਕਾਰ ਪਾਉੜੀ, ਏਕਮ ਏਕ ਅੰਕਾਰ ਪ੍ਰਭ ਕਰੋ ਬੰਧਨਾ ਧਿਆਏ, ਗੁਣ ਗੋਬਿੰਦ ਗੋਪਾਲ ਪ੍ਰਭ ਸਰਨ ਪਰੋ ਹਰਿ ਰਾਏ, ਤਾਂ ਕੀ ਆਸ ਕਲਿਆਣ ਸੁਖ ਜਾਤੇ ਸਭ ਕੱਛ ਹੋਏ, ਚਾਰ ਗੁਣ ਦੈ ਦਿਸ ਭਰਮਿਓ ਤਿਸ ਵਿਨ ਅਵਰ ਨਾ ਕੋਏ, ਵੇਦ ਪੁਰਾਣ ਸਿਮਰੈ ਸੋਨੇ ਬਹੁ ਵਿਦ ਕਰੋ ਵਿਚਾਰ, ਨਾਮ ਹਰ ਗੁਣ ਗਾਏ ਹਰ ਗੀਤ।
ਜੋ ਸਾਧ ਸੰਗ ਦੇ ਕੀ ਕਰ ਹਾਉਸ ਲੋਕਾ ਕਰੋ ਬੰਦਨ ਅੰਮ੍ਰਿਤ ਬਾਰ ਸਰਨ ਕਰੋ ਹਰਿ ਰਾਇ ਕਟਿਆ ਨਾਨਕ ਸਾਧ ਸੰਗ ਦਿੱਤੀਆ ਭਾਉ ਮਿਟਾਏ ਪਾਵੇ ਦਿੱਤੀਆ ਦੁਰਮਤ ਦੂਰ ਸਾਧੂ ਸੰਗ ਪ੍ਰੀਤਾ ਨਾਨਕ ਦੁਰ ਮਤ ਛੁਟ ਗਈ ਸਾਧੂ ਸੰਗ ਪ੍ਰੀਤਾ ਨਾਨਕ ਗੁਰ ਮਤ ਛੁਟ ਗਈ ਪਾਰ ਬ੍ਰਹਮ ਬਸੇ ਚੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੁਖ ਪਾਇਆ ਸੁਖ ਪਾਇਆ ਰਹਿਮ ਤੇਰੀ ਸੁਖ ਪਾਇਆ ਸੁਖ ਪਾਇਆ ਸੁਖ ਪਾਇਆ ਰਹਿਮ ਤੇਰੀ ਸੁਖ ਪਾਇਆ ਸਦਾ ਆਪੇ ਜਾਣੇ ਕਰੇ ਆਪ ਆਪੇ ਆਣੇ ਰਾਸ ਤਿਸ ਅੱਗੇ ਨਾਨਕ ਖਲ ਖਿੱਚੇ ਅਰਦਾਸ।
ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਸਹਾਇ ਅਰਜਨ ਹਰਗੋਬਿੰਦ ਨੋ ਸੁਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈ ਹੈ ਜਿਸ ਡਿੱਠੈ ਸਭ ਦੁਖ ਜਾਏ ਤੇਗ ਬਹਾਦਰ ਸਿਮਰੇ ਆਇ ਕਰਨਾਉਣ ਦੇ ਆਵੇ ਧਾਰੇ ਸਪਥਾਈ ਹੋਈ ਸਹਾਇ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਪਥਾਈ ਹੋਈ ਸਹਾਇ। ਦਸਾਂ ਪਾਤਸ਼ਾਹੀਆਂ ਦੇ ਜੋਤ ਸਰੂਪ ਧੁਰ ਕੇ ਬਾਣੀ ਆਏ ਤਿਨ ਸਗਲੀ ਚਿੰਤ ਮਿਟਾਈ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਦਿਹਾਨ ਧਰ ਕੇ ਬੋਲੋ ਜੀ। ਪੰਜ ਪਿਆਰੇ ਚਾਰ ਸਾਹਿਬਜ਼ਾਦੇ ਚਾਲੀ ਮੁਕਤੇ ਹੱਟੀਆਂ ਜੱਪੀਆਂ ਤੱਪੀਆਂ ਜਿਹਨਾਂ ਨਾਮ ਜਪਿਆ ਵੰਡ ਛਕਿਆ ਦੇਖ ਤਲਾਈ ਤੇਗ ਵਾਹੀ ਦੇਖ ਕੇ ਅਣਡਿੱਠ ਕੀਤਾ ਤਿੰਨਾਂ ਪਿਆਰਿਆਂ ਸਚਿਆਰਿਆਂ ਸਿਦਕਵਾਨਾਂ ਦੀ ਕਮਾਈ ਦਾ ਦਿਹਾਨ ਧਰ ਕੇ ਬੋਲੋ ਜੀ। ਜਿਹਨਾਂ ਸਿੰਘਾਂ ਸਿੰਘਣੀਆਂ ਨੇ ਧਰਮ ਦੇ ਅਤਸੀਸ ਦਿੱਤੇ ਬੰਧ ਬੰਧ ਕਟਵਾਏ ਖੋਪਰੀਆਂ ਲੁਹਾਈਆਂ ਚਰਖੜੀਆਂ ਤੇ ਚੜੇ ਆਰਿਆਂ ਨਾਲ ਚਲਾਏ ਕਈ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨੇ ਹਾਰਿਆ ਸਿੱਖੀ ਸਦਕ ਕੇਸਾਂ ਸਮਰਥਾਂ ਨਾਲ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਹਨਾਂ ਤੋਂ ਪੰਥ ਨੂੰ ਛੋੜਿਆ ਗਿਆ ਹੈ ਖੁੱਲ੍ਹੇ ਦਰਸ਼ਨ ਦੀ ਰਾਜ ਅਤੇ ਸੇਵਾ ਸੰਭਾਲਣ ਐਸੋਸੀਏਸ਼ਨ ਪਾਤਸ਼ਾਹ ਵੱਲੋਂ ਮਿਲ ਕਰਕੇ ਪਾਤਸ਼ਾਹ ਸੁਖਣ ਸਾਹਿਬ ਪਾਠ ਕਰਵਾਏ ਕੀਰਤਨ ਕਰਵਾਇਆ ਪਾਤਸ਼ਾਹ ਪਾਠ ਕਰਦਿਆਂ ਕੀਰਤਨ ਕਰਦਿਆਂ ਸੇਵਾ ਕਰਦਿਆਂ ਬੇਅੰਤ ਭੁੱਲਾ ਚੁੱਕਾਂ ਕਿ ਮੈਂ ਬਖਸ਼ਿਸ਼ ਕਰਨੀ ਜੀ ਅੱਗੋਂ ਲਈ ਸਿਰਾਂ 'ਤੇ ਮਿਹਰ ਬਿਰਤ ਰੱਖਣਾ ਸ਼ੁੱਧ ਬਾਣੀ ਪਟ ਸਮਰੱਥਾ ਬਖਸ਼ਿਸ਼ ਕਰਨੀ ਸੇਵਾ ਕਰਨ ਬਖਸ਼ਿਸ਼ ਕਰਨਾ ਚ ਪਾਤਸ਼ਾਹ ਹੁਸ਼ਿਆਰਪੁਰ ਫੋਟੋਗ੍ਰਾਫਰ ਐਸੋਸੀਏਸ਼ਨ ਚ ਪਾਤਸ਼ਾਹ ਔਰ ਮਨ ਸੁਖਣ ਸਾਹਿਬ ਦਾ ਪਾਠ ਹੋਇਆ ਚ ਪਾਤਸ਼ਾਹ ਕਾਰੋਬਾਰ 'ਚ ਕੰਮਾਂ ਕਾਰ 'ਚ ਵਾਧਾ ਹੋਵੇ ਕਾਰੋਬਾਰ ਤਰੱਕੀ ਬਖਸ਼ਣੀਆਂ ਘਰ ਵਿੱਚ ਸੁੱਖ ਸ਼ਾਂਤੀ ਤੰਦਰੁਸਤੀ ਹੋਵੇ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ ਨਾਨਕ ਦਾਸ ਮੁਖ ਤੇਜੋ ਬੋਲੇ ਇਹ ਉਹਾਂ ਸੱਚ ਹੋਵੇ ਚ ਪਾਤਸ਼ਾਹ ਗੁਰਮਤ ਅਨੁਸਾਰ ਸੋ ਭਾਵਨਾ ਪੂਰਨ ਕਰਨੀ ਕਰਚ ਵੱਧ ਬਖਸ਼ਿਸ਼ ਕਰਨੀ ਚ ਪਾਤਸ਼ਾਹ ਸੁਖਣ ਸਾਹਿਬ ਦਾ ਪਾਠ ਹੋਇਆ ਸੁੱਖ ਮਨੀ ਸੁੱਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾ ਕੇ ਮਨ ਵਿਸਰਮ ਸੁੱਖ ਬਖਸ਼ਿਸ਼ ਕਰੋ ਚੜ੍ਹਦੀ ਕਲਾ ਬਖਸ਼ ਸੁੰਦਰ ਮਾਲੇ ਭੇਟਾ ਹਰ ਤਰ੍ਹਾਂ ਕਰਕੇ ਭੇਟਾਵਾਂ ਮੈਂ ਭੇਟਾ ਕਿਤੇ ਖਜਾਨੇ ਭਰਪੂਰ ਕਰਨੀ ਚ ਪਾਤਸ਼ਾਹ ਸਰਬੱਤ ਦੇ ਭਲੇ ਦੀ ਅਰਦਾਸ ਸਰਤ ਨੂੰ ਤੰਦਰੁਸਤੀ ਬਖਸ਼ਿਸ਼ ਕਰੋ ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਆ ਆਪਣੇ ਨਾਮ ਦੀ ਦਰ ਦੀ ਬਖਸ਼ਿਸ਼ ਸਾਰੇ ਪਰਿਵਾਰ ਆਪ ਜੀਆਂ ਦੇ ਗੁਰੂ ਘਰ ਨਾਲ ਪਿਆਰ ਬਖਸ਼ਿਸ਼ ਕਰਨਾ ਜੀ ਸੇਵਾ ਸਿਮਰਨ ਕਰਦਾ ਸੇਵਾ ਕਰਨ ਬਲ ਅਤੇ ਉੱਤੋਂ ਬਖਸ਼ਿਸ਼ ਕਰਨਾ ਅੰਮ੍ਰਿਤ ਵੇਲੇ ਦੇ ਜਾਗਣ ਦੇ ਅਤੇ ਨਿਤਨ ਕਰ ਦੇ ਬਲ ਬਖਸ਼ਿਸ਼ ਕਰਨੇ ਇਸ 'ਚ ਹੁਸ਼ਿਆਰਪੁਰ ਫੋਟੋਗ੍ਰਾਫਰ ਐਸੋਸੀਏਸ਼ਨ ਉਹਨਾਂ ਵੱਲੋਂ ਲੰਗਰ ਦੀ ਸੇਵਾ ਵੀ ਇਸ 'ਚ ਪਾਤਸ਼ਾਹ ਲੰਗਰ ਤਿਆਰ ਕਰਾਏ ਹਨ ਇਸ 'ਚ ਪਾਤਸ਼ਾਹ ਸ੍ਰੀ ਸੁਖਮਨ ਸਾਹਿਬ ਪਾਠ ਜੀ ਕੀ ਅਰਦਾਸ ਸਭ ਚੌਂਕੇ ਨੰਦ ਸਾਹਿਬ ਜੀ ਕੀ ਅਰਦਾਸ ਕੜਾਹ ਪ੍ਰਸਾਦ ਦੀ ਦੇਖ ਹਾਜ਼ਰ ਹੋਈ ਹੈ ਅਨਕ ਪ੍ਰਕਾਰ ਭੋਜਨ ਬਹੁ ਕੀਏ ਬਹੁ ਵਿੰਜਨ ਮਿਸਟਾਏ ਕਰੀ ਪਾਕਿਸਤਾਨ ਸਵੱਚ ਪਵਿੱਤਰਾ ਹੁਣ ਲਾਵੋ ਭੋਗ ਹਰਾਏ ਪ੍ਰਵਾਨ ਕਰੋ ਜੀ ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ ਸੁੱਖ ਹੋਵੇ ਨਾਮ ਚਿੱਤ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬਾਬਾ ਜੀ ਇਹਦੇ ਨਾਲ ਹੀ ਅਸੀਂ ਦੇਖਿਆ।